बादल परिवार के डेटे सन अते भ्रिष्टाचार रवैये ने सिखा की पार्लीमेंट श्रोमणी गुरुद्वारा प्रबंधक की इस महान धार्मिक संस्था का पूरी तरह नाराजीकरण करके श्री अकाल तख्त साहब जी की मान मर्यादा को भारी ठेस पहुँचाई। ये सब कुछ दे दोषी बादल परिवार को बहबल कलां ते बरगाड़ी में पुरअमन ढंग नाल पछताप लई वाहिगुरु जी का जाप कर रहे निहत्थे सिंघां ने लाठियां ते गोलियां चला के सिंघां नूं शहीद अते कईआं नूं जख्मी करके कोड़ पाप दित्ता है। एक साबित होती है भी उन्हां दी सांझ जिहड़ी पक्की सांझ सी सरबीर दी उस साध दे नाल जे बाणा भी देता उह तां कोई वड्डी गल नहीं, बाणा तां बहुत छोटी गल। अज असी अजे छोटी जी जथेबंदी बनाई आ साली की प्रधानगी हेठ कैंप दफ्तर श्री अमृतसर साहब विखे जिस उन्होंने सबका संसद मैंबर डॉक्टर रतन सिंह जी अजनला साहब सबका मंत्री जदर सेवा सिंह जी शेखवा सबका मिनिस्टर विधायक सरदार सबका विधायक सरदार मनमोहन सिंह जी सुख्याला आदि ने हिस्सा लिया अते सर्वसंती नाल हेठ लिखे मते जिहड़े उह पास कीते गए। सब तो पहला नंबर वन मता तो यह है कि अज की एकत्रता अजोके नाच समय तो यह महसूस करती है कि श्रोमणी अकाली दल टकसाली समुचे सिख पंथ ते समूह धिरां दीआं धार्मिक समाजिक राजनीतिक आर्थिक ते सभ्याचारक रीझां ते इच्छावां की प्राप्ति ते पूर्ति का प्रतीक होवेगा। एकत्रता दीगर विचार करती है कि बादल परिवार के डेटे सन अते भ्रिष्टाचार रवैये ने सिखा की पार्लीमेंट श्रोमणी गुरुद्वारा प्रबंधक की इस महान धार्मिक संस्था का पूरी तरह नाराजीकरण करके श्री अकाल तख्त साहब जी की मान मर्यादा को भारी ठेस पहुँचाई अते श्री अकाल तख्त साहब ते होरना तख्तां दे सिंह साहिबां अपने घर सद के पखंडी साध राम रहीम नूं बिना मंगिया मुआफ़ी देने की प्रक्रिया ने महान सिख संतावां ते सिखी सिद्धांतों का कान कर दिता है। ये सब कुछ दे दोषी बादल परिवार को बहबल कलां ते बरगाड़ी में पुरअमन ढंग नाल पछतावे लई वाहिगुरु जी का जाप कर रहे निहत्थे सिंघां ने लाठियां ते गोलियां चला के सिंघां नूं शहीद अते कईआं नूं जख्मी करके कोर पाप कीता है। मता नंबर दो, अज की एकत्रता दिल्ली की अदालत वाले हजारा मासूम अते निहत्थे सिखां ते कातल अते कांग्रेस पार्टी दे आगू सज्जन कुमार नूं मौत तक उम्र कैद की सज़ा सुनाए जाने के फैसले उत्ते कुछ राहत अते संतुष्टी प्रगट करती है अते कतलेआम के दोषियों नूं अंजाम तक पहुँचाउण अते मोहरी भूमिका निभाउण वाले वकील सरदार हरिंदर सिंह जी फूलका दा विशेष तौर ते अते होर कानूनी माहरां वकीलां बुद्धिजीवियां मुखी अधिकारां दी राखी कर रही संस्थावां अते सारे गवाहां दा भरपूर शब्दां विच धन्नवाद करदी है अते आस करती है कि बाकी रेंदे दोषियों को भी सख्त तो सख्त सज़ा देवे। मता नंबर तीन, अज की एकत्रता करतारपुर साहब के लांघे लई दोहां धिरां दे प्रधानमंत्री श्री नरेंद्र मोदी जी अते इमरान खान जी की पुरजोर शब्दों में प्रशंसा करती है अते महसूस करती है करोड़ां गुरु नानक नान लेवा दियां अते जहीदार करदीप सिंह जी वडाला हरमन ने कीतियां अरदासां बखेर तौर पर सरदार नवतेज सिंह जी सिद्धू नवजोत सिंह जी सिद्धू इहदा भुल जांदा ना मैनूं इस संबंधी निभाई अहम भूमिका नूं जिथे बूर पै उस तरह दोवां देशां दे आम विच भाईचारक सभ्याचार अते वपारक सांझ दी एक नवीं उम्मीद दी रोशनी दी किरण पैदा होवेगी।
एकत्रता पंजाब के मुख्य मंत्री कैप्टन अमरिंदर सिंह अते केंद्र के गृह मंत्री श्री राजनाथ वालों अपने बयान राही करतारपुर साहब के लांघे लिए पाकिस्तान की एजेंसी IS का हाथ होने का आवाम खदशा पैदा करके इस लांघे को तार पीड़ो करन दी कोजी चाल दी कोर शब्दों में निखेती करती है अते इन्हां अगों नूं अपील करती है कुछ अजिहे बयान दे तो गुरेज कर। मता नंबर 4 अज दी एकत्रता कांग्रेस की कैप्टन सरकार नूं पंचायती चोणां विच अन्नी दखलअंदाजी बेनियमियां धक्केशाही करके आजादाना अते निरपक्ष चोण दे कराउण दे माहौल नूं गंदला करन दी पुरजोर शब्दों में निखेधी करती है। मता नंबर 5 अज की एकत्रता गृह मंत्री पासों पुरजोर शब्दों में मांग करती है कि उही चीफ कमिश्नर गुरद्वारा चोणों की नियुक्ति श्रोमणी गुरद्वारा प्रबंधित दिन चोणा गुरद्वारा चोणों की नियुक्ति करके म्याद पुगी चुकी श्रोमणी अकाली दल प्रबंधक कमेटी दिन तुरंत चोणा करवाई जा बाकी सुन लो फिर होर देरी ना सारा SGPC इलेक्शन उथे गुरु महाराज गुरु हरगोबिंद साहब तख्त अरदास की संगत ने मेनू श्रोमणी अकाली दल टकसाली का दास न प्रधान नियुक्त किया और मैं उन्होंने सारे ने संगत ने कहा कि तुहाडे कोल सारे अधिकार ने कि तुम जथेबंदी जी जी बनाओ। सो अज असी अजे छोटी जी जथेबंदी बनाई हाँ जिदा हूँ मैं तुम दसूँगा उन्होंने नाँ सारे सब तो पहला नाँ थे डॉक्टर रतन सिंह जी अजनला जो 4 MLA रहे ने 2 MP रहे ने ते पंजाब सरकार च मिनिस्टर रहे ने ते सीनियर मीत प्रधान असी उन्हां नूं बनाया। सरदार सेवा सिंह जी शेखवां गुरदासपुर तो बड़े नोन दसण दी लोड़ नहीं वजीर रहे ने मौजूदा श्रोमणी कमेटी दे मैंबर ने इन्हां नूं सकत्तर जनरल जतन ढींसा जी सी उह पार्टी च पहला अस्तीफा देता अते स्पोक्समैन साडी पार्टी दा जो भी सारा बाहर अंदर जिम्मेवारी नाल बयान देने करने उह जथेबंदी जी सारा स्पोक्समैन इन्हां नूं बनाया नाम दे सरदार जागर सिंह जी बडाली ये MLA भी रहे ने जिले के जथेदार भी लम्मा समा रहे ने बड़े मशहूर ते टकसाली अकाली ने बड़ा इन्हों का लोगों अज भी सत्कार है ते रूपनगर मोहाली तो इन्हों मीत प्रधान बनाया। सरदार अमरिंदर सिंह जी हुसैनपुर नवांशहर ये बड़ा लम्मा समा बड़े टकसाली अकाली ने कुरबानी वाले पार्टी वाले और ये नवे शहर के बहुत लम्मा समा जिला प्रधान भी सरदार महिंदर सिंह जी हुसैनपुर नवा शहर ये मीत प्रधान ने भी सरदार मनमोहन सिंह जी सठियाला जो आप बैठे ने अपने को MLA भी रहे ने बड़ा लम्मा समा साढ़े दफ्तर के श्रोमणी अकाली दल के लम्मा समा ये दफ्तर इंचार्ज भी रहे ने टकसाली अकाली ने इन्हों जनरल सकत्र बनाया। सरदार मखण सिंह नंगल ये फरीदकोट के ने SGPC के मैंबर भी रहे ने बड़ा इन्हों का नाम है लोगों जनरल
ਕੋਰ ਕਮੇਟੀ ਦਾ ਸਾਰੀਆਂ ਕਮੇਟੀਆਂ ਦਾ ਵਰਕਿੰਗ ਕਮੇਟੀਆਂ ਦਾ ਮੈਂਬਰ ਹੈ, ਜਨਰਲ ਸਕੱਤਰ ਇਹਨਾਂ ਨੇ ਨਿਯੁਕਤ ਕੀਤਾ। ਸਰਦਾਰ ਚਰਨ ਸਿੰਘ ਇਹ ਫਿਰੋਜ਼ਪੁਰ ਦੇ ਨੇ, ਬੜੇ ਪੁਰਾਣੇ ਟਕਸਾਲੀ ਅਕਾਲੀ ਨੇ, ਬੜਾ ਲੋਕਾਂ ਦੇ ਵਿੱਚ ਇਹਨਾਂ ਦਾ ਸਤਿਕਾਰ ਮਾਣਿਆ। ਇਹਨਾਂ ਨੂੰ ਜਥੇਬੰਦਕ ਸਕੱਤਰ ਜਿਹੜਾ ਵਾ ਉਹ ਨਿਯੁਕਤ ਕੀਤਾ। ਬਹੁਤ ਛੇਤੀ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਸੱਜਣ ਜੋ ਪਾਰਟੀ ਦੇ ਵਿੱਚ ਜਿਹੜੇ ਬੜੇ ਲੋਕਾਂ ਦੇ ਵਿੱਚ ਹਰਮਨ ਪਿਆਰੇ ਨੇ ਜਾਂ ਟਕਸਾਲੀ ਅਕਾਲੀ ਨੇ ਜਾਂ ਚੰਦੇ ਸਿੰਘ ਨੇ, ਉਹਨਾਂ ਨੂੰ ਲਵਾਂਗੇ ਔਰ ਬਹੁਤ ਛੇਤੀ ਜਿਹੜੀ ਪਾਰਟੀ ਆ ਉਹਨੂੰ ਅਸੀਂ ਰਜਿਸਟਰ ਕਰਾਉਣ ਜਾ ਰਹੇ ਹਾਂ। ਉਹਦੀਆਂ ਫਾਰਮੈਲਿਟੀਜ਼ ਜੁੜੀਆਂ ਉਹ ਅਸੀਂ ਪੂਰੀਆਂ ਕਰ ਰਹੇ ਹਾਂ। ਇਲੈਕਸ਼ਨ ਕਮਿਸ਼ਨ ਔਫ ਇੰਡੀਆ ਤੋਂ ਅਸੀਂ ਉਹਨਾਂ ਦਾ ਸਾਰਾ ਉਹਨਾਂ ਨੂੰ ਪੁੱਛ ਲਿਆ ਸਭ ਕੁਝ, ਜਿਹੜਾ ਛੇਤੀ ਤੋਂ ਛੇਤੀ ਕਰਾਂਗੇ ਤਾਂ ਕਿ ਪਾਰਟੀ ਜਿਹੜੀ ਆ ਉਹ ਮੁਕੰਮਲ ਤੌਰ 'ਤੇ ਜਥੇਬੰਦਕ ਜਿਹੜੀ ਆ ਉਹਦਾ ਢਾਂਚਾ ਜਿਹੜਾ ਖੜਾ ਕੀਤਾ ਜਾ ਸਕੇ। ਮੇਰੀ ਬੇਨਤੀ ਆ ਬਈ ਵੇਖੋ ਆਪਾਂ ਬੈਠੇ 2 ਮਿੰਟ ਵੱਧ ਲੱਗ ਜਾਣਗੇ, ਜਦੋਂ ਗੱਲਾਂ 'ਚ ਗੱਲਾਂ ਆ ਜਾਂਦੀਆਂ ਉਹ ਫਿਰ ਨਾ ਤੁਹਾਡੇ ਪੱਲੇ ਪੈਂਦਾ ਤੇ ਨਾ ਸਾਨੂੰ ਪਤਾ। ਹਾਂਜੀ ਜੀ ਜੀ ਦੂਸਰੇ ਅਕਾਲੀ ਦਲ ਬਣੇ ਆ, ਇਹ ਤੇ ਤੁਸੀਂ ਉਹਨਾਂ ਨੂੰ ਬਣਾ ਪੁੱਛ ਸਕਦੇ ਜੋ ਵੀ ਤੁਸੀਂ ਇਹ ਕਿਸ ਕਾਜ ਲਈ ਬਣਾਇਆ, ਪਰ ਜਿਹੜਾ ਅਸੀਂ ਬਣਾਇਆ ਉਹਦਾ ਤੇ ਬਹੁਤ ਵੱਡਾ ਸਾਰੀ ਦੁਨੀਆਂ ਨੂੰ, ਇੱਕ ਬੱਚੇ ਨੂੰ ਸਾਰੀ ਦੁਨੀਆਂ ਤੇ ਪਤਾ ਵੀ ਇਹ ਕਿਉਂ ਬਣਾਇਆ। ਮੇਰਾ ਮਤਲਬ ਕਾਂਗਰਸ ਪਾਰਟੀ ਦੇ ਵਿੱਚ ਵੀ ਵੇਖੋ ਕਿੰਨੀਆਂ ਕਾਂਗਰਸਾਂ ਛੋਟੀਆਂ ਨਹੀਂ, ਬਟ ਇਹ ਵੀ 2 ਤਾਂ ਨਹੀਂ ਇਹ ਤੇ 2 ਜਾਂ ਦੂਰ ਸਾਇਲੈਂਟ, ਮਤਲਬ ਉਹਨਾਂ ਨੇ ਕਦੀ ਕੋਈ ਨਾ ਕੋਈ ਤੁਸੀਂ ਆਪੇ ਜਵਾਬ ਦੇ ਤਾ ਠੀਕ ਵਧੀਆ ਹੋ ਗਿਆ ਨਹੀਂ ਚਲੋ ਠੀਕ ਆ। ਮੇਰਾ ਮਤਲਬ ਇਹ ਵੈਸੇ ਤੇ ਆ ਬਈ ਤੁਸੀਂ ਉਹ ਗਲਤ ਪੁੱਛ ਸਕਦੇ ਆ, ਬਾਕੀ ਜਿਹੜਾ ਅਸੀਂ ਕਿ ਅਕਾਲੀ ਦਲ ਜਿਹੜਾ ਬਣਾਇਆ ਇਹ ਤੇ ਜੇ ਲੋਕਾਂ ਦੀ ਆਵਾਜ਼ ਸੁਣ ਕੇ ਲੋਕੀ ਕੀ ਚਾਹੁੰਦੇ ਨੇ, ਬੱਚਾ ਕੀ ਚਾਹੁੰਦਾ, ਉਸ ਕਰਕੇ ਅਸੀਂ ਇਹ ਜਿਹੜਾ ਬੀੜਾ ਚੁੱਕਿਆ ਵਾ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਜਿਸ ਤਰ੍ਹਾਂ ਪ੍ਰੈਸ ਨੋਟ ਦੇ 'ਚ ਮੈਂ ਪੜ੍ਹ ਕੇ ਤੁਹਾਨੂੰ ਸੁਣਾਈ ਆ, ਉਹ ਵੀ ਸਾਰੀ ਦੁਨੀਆਂ ਨੇ, ਤੁਸੀਂ ਆਪ ਹੀ ਸਭ ਕੁਛ ਕਰਦੇ ਰਹਿ ਜੋ ਉਹ ਸਾਧ ਨੂੰ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਾਣਾ ਪਾ ਕੇ ਆਉਂਦਾ ਸੀ, ਅੰਮ੍ਰਿਤ ਛਕਾਉਣਾ ਮੈਂ ਖੰਡੇ ਬਾਟੇ ਦਾ ਪਤਾ ਨਹੀਂ ਕੀ ਛਕਾਉਣਾ ਸੀ ਉਹਨੇ, ਉਸ ਬੰਦੇ ਨੂੰ ਬਿਨਾਂ ਮੰਗਿਆ ਮਾਫ਼ੀ ਦੇ ਦੇਣੀ। ਔਰ ਬਰਗਾੜੀ ਬਹਿਬਲ ਕਲਾਂ ਦੇ ਜਿਹੜੇ ਲੋਕ ਉੱਥੇ ਇਨੋਸੈਂਟ ਲੋਕ ਬੈਠੇ ਸੀਗੇ ਉਹਨਾਂ ਦੇ ਉੱਤੇ ਅੰਨੇ ਵਾ ਜਿੱਦਾਂ ਚੱਲੇ ਵਾਲੇ ਬਾਗ 'ਚ ਗੋਲੀਆਂ ਚਲਾਈਆਂ, ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦੇਣਾ, ਫਿਰ ਇਨਸਾਫ ਨਾ ਦੇਣਾ, ਈਵਨ ਇਸ ਤਰ੍ਹਾਂ ਕਿਸੇ ਨੂੰ ਨਾਮਜ਼ਦ ਵੀ ਨਾ ਕਰਨਾ। 1.5 ਸਾਲ ਸਰਕਾਰ ਚੱਲੀ ਸਾਡੀ ਸਰਕਾਰ ਸੀ, ਸਿੱਖਾਂ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਪੰਜਾਬ ਦੇ ਲੋਕਾਂ ਦੀ ਸਰਕਾਰ ਸੀ, ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ, ਜੋ ਮਰਜ਼ੀ ਉਹ ਕਰੀ ਗਏ, ਜ਼ੁਲਮ ਤੇ ਪਾਪ ਤੇ ਛੱਡ, ਇਸ ਕਰਕੇ ਅਸੀਂ ਜੇ ਬਹਿਬਲ ਕਲਾਂ ਤੇ ਕੋਟਪੂਰਾ ਕਾਂਡ ਦੀ ਜਿਹੜੀ ਲੱਗਿਆ ਪੀੜਤ ਉਹਨਾਂ ਇਨਸਾਫ ਨਹੀਂ ਮਿਲਦਾ ਕਿ ਤੁਹਾਡੀ ਪਾਰਟੀ ਕੋਰਟ ਦਾ ਸਹਾਰਾ ਲੈਂਦੀ ਨਹੀਂ। ਅਸੀਂ ਤਾਂ ਪੁਰਜ਼ੋਰ ਜਿਹੜੀ ਆ ਲੋਕਾਂ ਦੇ ਵਿੱਚ ਜਾਵਾਂਗੇ, ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਇਨਸਾਫ ਜਿਹੜਾ ਮਿਲੇ, ਇਸੇ ਕਰਕੇ ਤਾਂ ਪਾਰਟੀ ਬਣਾਈ। ਬਾਣਾ ਪਾਇਆ ਸੀ ਉਹ ਕੋਈ ਬਾਣਾ ਜਿਹੜਾ ਸੀ ਉਹ ਲੱਗਦਾ ਨੀ ਵੀ ਉਹ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰੀਸ ਕਰਦਾ ਸੀ, ਔਰ ਉਹਨੇ ਕਲਗੀ ਲਾਈ ਸਭ ਕੁਛ ਲਾਇਆ। ਚਲੋ ਆਪਾਂ ਇੱਥੇ ਬਹਿਸ ਕੀਤਾ, ਤੁਸੀਂ ਵੇਖਿਆ ਹੀ ਆ ਉਹਨੇ ਕਿੰਨੇ ਕੁ ਇਨਸਾਨ ਬਣਾਏ, ਇਨਸਾਨ ਬਣਾਇਆ ਕਿ ਹਵਾਨ ਬਣਾਇਆ, ਆਪ ਜੇਲ੍ਹ ਦੇ ਵਿੱਚ ਆ, ਰੇਪ ਦੇ ਕੇਸਾਂ ਦੇ ਵਿੱਚ, ਆਪਾਂ ਗੱਲ ਹੀ ਨਾ ਕਰੋ ਆਪਾਂ
ਇੱਕ ਇਹ ਨਾਲ ਜੜਦਾ ਸਵਾਲ ਆ ਵੀ ਡੀ ਜੀ ਪੀ ਜਿਹੜਾ ਸ਼ਸ਼ੀ ਕਾਂਤ ਕਹਿ ਰਿਹਾ ਵੀ ਜਿਹੜਾ ਸੌਦਾ ਸਾਹਿਬ ਦੇ ਉਸ ਟਾਈਮ ਤੇ ਬਾੜਾ ਪਾਇਆ ਸੀ ਉਹ ਸੁਖਬੀਰ ਬਾਦਲ ਨੇ ਬਣਾ ਦਿੱਤਾ ਸੀ ਜੀ ਕਿੰਨੀ ਕੁ ਸੱਚਾਈ ਹੈਗੀ छोटी गल कोई पार्टी क्योंकि इलेक्शन भी पंचायत इलेक्शन आ गई बाद लोकसभा भी ਤੁਹਾਡੀ ਗੱਲ ਜਿਹੜੀ ਹੈ ਹੁਣ ਆਮ ਗੱਲ ਚੱਲਣਾ ਵੀ ਸਾਰਿਆਂ ਨੂੰ ਇਕੱਠੇ ਹੋਣਾ ਜੀ ਇਕੱਠੇ ਹੋਣਾ ਜਿੱਦਾਂ ਸੁਖਪਾਲ ਕਹਿ ਰਹੇ ਦਾ ਵੀ ਬਿਆਨ ਆ ਗਿਆ ਜਿਹੜੇ ਸਾਡੇ ਉਹ ਬ੍ਰਦਰਸ ਨੇ ਬੈਂਸ ਬ੍ਰਦਰਸ ਨੇ ਉਹਨਾਂ ਦੇ ਨਾਲ ਵੀ ਗੱਲ ਖੁੱਲ ਕੇ ਹੋਈ ਆ ਤੋ ਗੱਲਾਂ ਤੇ ਚੱਲਦੀਆਂ ਨੇ ਪਰ ਅਜੇ ਕੋਈ ਗੱਲ ਜਿਹੜੀ ਆ ਕਿਸੇ ਨਤੀਜੇ ਤੇ ਨਹੀਂ ਪਹੁੰਚੀ ਇਹ ਮੈਂ ਅੱਗੇ ਵੀ ਦੱਸਿਆ ਤੇ ਅੱਜ ਵੀ ਤੱਕ ਦਾ ਇਸ ਤਰ੍ਹਾਂ ਵੀ ਡਿਮਾਂਡ ਜਾਂ ਉਹਨਾਂ ਦੀ ਡਿਮਾਂਡ ਕੋਈ ਡਿਮਾਂਡ ਨਹੀਂ ਉਹ ਵੀ ਪਾਰਟੀ ਵਿੱਚ ਕੋਈ ਕਮੀ ਹੋਈ ਉਹ ਵੀ ਪਾਰਟੀ ਬਣਾਉਣ ਵਾਲੇ ਬੰਨੇ ਲੱਗੇ ਨੇ ਤੇ ਅਸੀਂ ਵੀ ਲੱਗੇ ਨੇ ਤੇ ਅਜੇ 4-5 ਮਹੀਨੇ ਪਏ ਨੇ ਜੇ ਕੋਈ ਹੋਊਗਾ ਤੁਹਾਡੇ ਸਾਹਮਣੇ ਆ ਜੂ ਲੇਕਿਨ ਹਮ ਖਿਆਲ ਪਾਰਟੀਆਂ ਦੇ ਨਾਲ ਸਮਝੌਤਾ ਜਿਹੜਾ ਵਾ ਉਹ ਹੋ ਸਕਦਾ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਆ ਜਾਂਦੀਆਂ ਜੀ ਜਾਂ 4-5 ਮਹੀਨੇ ਤੁਸੀਂ ਕਹਿੰਦੇ ਲੱਗਣੇ ਨੇ ਐਮਪੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ ਤੇ ਫਿਰ ਕਿੱਦਾਂ ਹੋਊਗਾ ਜੇ ਪਾਰਟੀ ਨਾਮ ਤਿਆਰ ਹੋਈ ਉਹਦੇ ਅੰਦਰ ਨਹੀਂ ਪਾਰਟੀ ਸਾਡੀ ਤੇ ਤਿਆਰ ਹੋ ਹੀ ਗਈ ਹੈ ਜੀ ਸਾਡਾ ਨਹੀਂ ਨਹੀਂ ਰਜਿਸਟਰ ਤੇ ਹੋ ਜੂਗਾ ਉਹ ਤੇ ਫਾਰਮੈਲਿਟੀ ਆ ਰਜਿਸਟਰ ਤੇ ਹੋ ਜਾਣੀ ਆ ਇੱਕ ਮਹੀਨੇ ਦੇ ਵਿੱਚ ਕੁਝ ਦਿਨ ਲੰਘ ਗਏ ਨੇ ਇੱਕ ਮਹੀਨੇ ਦੇ ਵਿੱਚ ਉੱਥੇ ਉਹਨਾਂ ਨੂੰ ਦੇਣੇ ਹੁੰਦੇ ਕਾਗਜ਼ ਪੱਤਰ ਜੋ ਦੇ ਦਿੱਤੇ ਨੇ ਮਹਿਸੂਸ ਕਰਦੇ ਹੋ ਕਿ ਪੰਜਾਬ ਦੇ ਵਿੱਚ ਪਾਰਟੀ ਦੇ ਵੀ ਗੱਠਜੋੜ ਹੋਣਾ ਜ਼ਰੂਰੀ ਹੈ ਤੁਹਾਡੀ ਪਾਰਟੀ ਦੇ ਨਾਲ ਦੇਖੋ ਜੀ ਇਹ ਤੇ ਆ ਨਾ ਸਹਿਮਤੀ ਬਣਦੀ ਆ ਤੇ ਜ਼ਰੂਰੀ ਹੈ ਜੇ ਨਹੀਂ ਬਣਦੀ ਤੇ ਫਿਰ ਜਿਤਨਾ ਸਿਆਸੀ ਪਾਰਟੀਆਂ ਇਲੈਕਸ਼ਨ ਲੜਦੀਆਂ ਨੇ ਉਤਨਾ ਲੜ ਲੈਂਦੀਆਂ ਨੇ ਅਕਾਲੀ ਦਲ ਦਾ ਚੋਣ ਜਾਨ ਤਕੜੀ ਰਿਹਾ ਕੀ ਤੁਸੀਂ ਤਕੜੀ ਚੋਣ ਜਾਨ ਲੈਣ ਲਈ ਕੋਈ ਚਾਰਾਜੋਈ ਕਰੋਗੇ ਕੋਈ ਬਿਲਕੁਲ ਬਿਲਕੁਲ ਤੁਹਾਡੀ ਗੱਲ ਇਸ ਤਰ੍ਹਾਂ ਦੀ ਗੱਲ ਨਹੀਂ ਗਈ ਹੈਗੀ ਕਿ ਤਕੜੀ ਰਿਹਾ ਵਾ ਜਦੋਂ ਮਾਸਟਰ ਤਾਰਾ ਸਿੰਘ ਸੀ ਉਹਦਾ ਨਿਸ਼ਾਨ ਹੋਰ ਸੀ ਸੰਤ ਫਤਿਹ ਸਿੰਘ ਆਇਆ ਉਹਦਾ ਨਿਸ਼ਾਨ ਵੇਖੋ ਨਹੀਂ ਉਹ ਆਲਰੇਡੀ ਪਹਿਲਾਂ ਅਲੋਟ ਹੋਇਆ ਜਿਹਨਾਂ ਨੂੰ ਉਹਨਾਂ ਦੇ ਕੋਲ ਹੀ ਰਹਿਣ ਸਾਨੂੰ ਤੇ ਨਿਸ਼ਾਨ ਕੋਈ ਹੋਰ ਹੀ ਮਿਲੇਗਾ ਨਾ ਹੁਣ ਜਿਹੜਾ ਨਾ ਗੱਲ ਸੁਣੋ ਟਿਕੜੀ ਨੀ ਟਕਸਾਲੀ ਮੈਂ ਅੱਜ ਟਕਸਾਲੀ ਦਾ ਅੱਜ ਆਇਆ ਇੱਕ ਜਾਗਰਣ ਆ ਜਿਹੜੀ ਆਪਣੀ ਪਾਰਟੀ ਟਿਕੜੀ ਟੁਕੜੀ ਕੋਈ ਨੀ ਚਾਰ ਤਹੀਂ ਬੈਠੇ ਆ ਤੇ ਆ ਪੰਜਵਾਂ ਮੁੰਡਾ ਬੈਠਾ ਵਾ ਤੇ ਹੋਰ ਬੈਠੇ ਆ ਅਸੀਂ ਜਿਹਨਾਂ ਦੇ ਨਾਂ ਲਿਖੇ ਆ ਟਿਕੜੀ ਨੀ ਕੋਈ ਇਸ ਤਰ੍ਹਾਂ ਹੀ ਹੁੰਦੀ ਆ ਇਹ ਪਹਿਲਾਂ ਐਂ ਲੱਗਦਾ ਹੁੰਦਾ ਵੀ ਇੱਕ ਬੰਦਾ ਦੋ ਬੰਦੇ ਆ ਪਾਰਟੀ ਆ ਪਾਰਟੀ ਬਣਾਈ ਆ ਪਾਰਟੀ ਬਣੂਗੀ ਤੁਹਾਡੇ ਸਾਹਮਣੇ ਵੋਟਾਂ ਪੈਣੀਆਂ ਪਰੰਪਰਾ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਕਿਹਾ ਸੀਗਾ ਜੀ ਸਾਡੇ ਅਕਾਲੀ ਦਲ ਉੱਡਾ ਗਿਆ ਜਿੰਨੇ ਕਾਰ 'ਚ ਬੈਠ ਜਾਂਦੇ ਸਾਰੇ ਜਾਣੇ ਉਹਦੇ ਗੱਲ ਸੁਣੋ ਉਹਨੂੰ ਪੁੱਛਣਾ ਸੀ ਜਦੋਂ ਬਾਦਲ ਸਾਹਿਬ ਦੇ ਸਾਰੇ ਬੰਦਿਆਂ ਦੀਆਂ ਜਮਾਨਤਾਂ ਜ਼ਬਤ ਹੋ ਗਈਆਂ ਉਦੋਂ ਅਕਾਲੀ ਦਲ ਉਹਨਾਂ ਦਾ ਕਿੱਡਾ ਕੁ ਵੱਡਾ ਹੈ ਸਾਰੀਆਂ ਜਮਾਨਤਾਂ ਜ਼ਬਤ ਹੋ ਗਈਆਂ ਤੂੰ ਮੇਰਾ ਮਤਲਬ ਇਹ ਆ ਵੀ ਜਦੋਂ ਉਹਨਾਂ ਦਾ ਬਾਦਲ ਸਾਹਿਬ ਦੀਆਂ ਸਾਰੀਆਂ ਜਮਾਨਤਾਂ ਜ਼ਬਤ ਹੋ ਗਈਆਂ ਸੀ ਉਹਨਾਂ ਦਾ ਅਕਾਲੀ ਦਲ ਕਿੱਡਾ ਕੁ ਵੱਡਾ ਸੀ ਸਮੇਂ ਦੀ ਗੱਲ ਹੈ ਆਹ ਜਿਹੜਾ ਮਾਨ ਸਾਹਿਬ ਸਿਮਰਜੀਤ ਸਿੰਘ ਮਾਨ ਜਦੋਂ ਇਹਨੇ 99 ਦੇ ਵਿੱਚ ਇਲੈਕਸ਼ਨ ਲੜੀ ਆ ਪਾਰਲੀਮੈਂਟ ਦੀ ਤਰਨ ਤਾਰਨ ਹਲਕੇ ਤੋਂ 4.5 ਲੱਖ ਵੋਟ 'ਤੇ ਜਿੱਤਿਆ ਸੀ ਹੁਣ ਮੇਰੇ ਖਿਲਾਫ਼ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ ਅਤੇ ਤੁਹਾਨੂੰ ਪਤਾ ਉਹਦੀ ਜਮਾਨਤ ਜਿਵੇਂ ਤਾਂ ਉੱਥੇ ਸਾਰੀ 23,000 ਵੋਟ ਪਈ ਉਹਨੂੰ ਨਵਾਂ ਹਲਕਾ 'ਚੋਂ 23,000 ਵੋਟ ਨਹੀਂ ਅਜੇ ਕੋਈ ਫੈਸਲਾ ਨਹੀਂ ਕੀਤਾ ਜੀ ਕੋਈ ਫੈਸਲਾ ਨਹੀਂ ਜੋ ਫੈਸਲਾ ਕਰਾਂਗੇ ਫਿਰ ਤੁਹਾਨੂੰ ਦੱਸਾਂਗੇ ਸਾਡੇ ਫਤਿਹਗੜ੍ਹ ਸਾਹਿਬ ਵਿੱਚ ਇੱਕ ਅਕਾਲ ਤਖ਼ਤ ਬਣਾਉਣਾ ਹੋਇਆ ਸੀ ਵੀ ਇੱਥੇ ਸਿਆਸੀ ਕਾਨਫਰੰਸ ਨਾ ਕੀਤੀ ਹੈ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਦਾ ਹਫ਼ਤਾ ਵਾ ਵੀ ਸਿਆਸੀ ਕਾਨਫਰੰਸ ਨਾ ਕੀਤੀ ਜਾਵੇ ਜੇ ਅਕਾਲੀ ਦਲ ਨੇ ਕਹਿਤਾ ਅਸੀਂ ਨਹੀਂ ਕਰਾਂਗੇ ਕਾਂਗਰਸ ਨੇ ਕਹਿਤਾ ਅਸੀਂ ਨਹੀਂ ਕਰਾਂਗੇ ਆਮ ਆਦਮੀ ਪਾਰਟੀ ਅਸੀਂ ਨਹੀਂ ਕਰਾਂਗੇ ਹੁਣ ਇੱਕ ਮਾਨ ਸਾਹਿਬ ਬਜਟ ਨਹੀਂ ਵੀ ਅਸੀਂ ਕਰਨੀ ਕਰ ਰਹੇ ਜੋਮਰ ਜੀ ਉਹਦੀ ਸਪੋਰਟ ਕੀਤੀ ਆ ਚੰਦੂ ਮਾਜਰਾ ਸਾਹਿਬ ਨੇ ਹਾਂ ਕਰਨੀ ਚਾਹੀਦੀ ਹੈ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਮੈਂ ਉਹਨਾਂ ਬਾਰੇ ਕੀ ਦੱਸ ਸਕਦਾ ਇਹ ਤਾਂ ਹੁਣ ਤੁਸੀਂ ਉਹਨਾਂ ਦੇ ਸਵਾਲ ਕਰੋ ਵੀ ਤੁਸੀਂ ਕਿਉਂ ਕਰ ਰਹੇ ਆ ਉਹ ਜੋ ਕਰ ਰਹੇ ਚੰਗਾ ਨਹੀਂ ਕਰ ਰਹੇ ਜੇ ਸਾਰੀਆਂ ਪਾਰਟੀਆਂ ਨੇ ਕੀਤਾ ਇੱਕ ਗੱਲ ਮੈਂ ਇਹਦੇ ਵਿੱਚ ਕਲੀਅਰ ਕਰਦਿਆਂ ਬਬਲੂ ਉੱਥੇ ਜਿਹੜੇ ਧਾਰਮਿਕ ਸਮਾਗਮ ਆ ਉਹ ਹੋਣੇ ਚਾਹੀਦੇ ਆ ਅਵੱਛ ਹੋਣੇ ਚਾਹੀਦੇ ਆ ਲੇਕਿਨ ਰਾਜਨੀਤਿਕ ਪਾਰਟੀਆਂ ਵੱਲੋਂ ਰਾਜਨੀਤਿਕ ਲਾਹ ਲੈਣ ਵਾਸਤੇ
राजनीतिक एक दूजे से चिक्कड़ सुट्टण वालियां गल्लां नहीं करनियां चाहीदियां, लेकिन जिहड़े धार्मिक समागम ने अजिहे इतिहासक स्थान ते नहीं होणगे ते कित्थे होणगे। असीं वेखो असीं ते इस गल दे हक च हां कि वड्डे साहिबजादे चमकौर दी गढ़ी च शहीद होए और छोटिया साहबजादों नीहां दी चिण के शहीद कर दिता। ये तकरीबन 15-20 दिन जेड़े आ बहुत ही जितना आपां कहिंदे आ भई दुख वाले ये दिहाड़े ने कि छोटे छोटे बच्चों नूं शहीद करता। आपां सोग मनाउने आ, अपने तो इत्थे कई लोग मंजां ते नहीं सौंदे थले भी अहीं आप भी परसों सारे जणे सारी जथेबंदी ते जिन्ने बंदे ने साडे अहीं आप भी उत्थे चले आ मत्था टेकण चले आ मत्था 25 तरीक। यूथ विंग भी बनावांगे, किसान विंग भी बनावांगे, महिला विंग भी बनावांगे, सब कुछ बनावांगे, पर थोड़ा जा समा सानू 2 महीने लग जाने, 2 महीने सब कुछ तैयार कर देंगे सब कुछ। तुसी कहा जी SGPC दे इलेक्शन जल्द कराए जान, वो सिर्फ मीडिया तक नहीं मांग रखोगे कि किसी नू मिलोगे भी? मिलने नू की है जी, जिन्हों मैं मोदी साहब नू भी मिलांगे, होम मिनिस्टर नू भी मिलांगे, सारे नू मिलांगे। मैं लग्या है केड़ा भी कोई सानू कोई हेचिया कोई मिलांगे, जरूर मिलांगे। जिहड़ी गल अहीं तुहाडे को करदे आ ओह मन तों करदे आ, कोई पखंड नहीं करदे कोई। इक तुसीं कहा जी करतारपुर लांघे दी गल कीती है, बड़ी चंगी गल, होणा चाहीदा बणना चाहीदा। शायद तुहानूं पता होगा कि 47 तों बाद जिहड़ी फिरोजपुर दा एरिया सी, सबद्धां ने अपनी भगत सिंह होरां दी, ओह पाकिस्तान सी, ओह वटांदरा कीता सीगा। वेखो ये कोई ये तो मुश्किल गल कोई नहीं। मैं आप एक फॉरन अफेयर मिनिस्ट्री आ उहदी दिल्ली जिहड़ी कमेटी आ पार्लीमेंट दी, मैं उहदा मैंबर आ, मैं ग्रुप लीडर भी पार्लीमेंट च रहा। साडी मीटिंग हुई उहदे च जिहड़ी फॉरन अफेयर मिनिस्ट्री दी जिहड़ी ओह कमेटी सी, उहदे च बंगलादेश दा ते हिंदुस्तान दी जमीन दे वटांदरे दा केस काफ़ी मीटिंगां च अहीं डिस्कस कीता। फिर उहदा फैसला हो गया, कुछ जमीन असीं उहनां नूं देती, कुछ उहनां दी जमीन असीं ले ली। ये तो पहला भी होया, मुड़ के भी हो सकता, ये कोई मुश्किल नहीं गल। ये जिहड़ा लोक कहिंदे हो नहीं सकता, कई लोगों को पता ही नहीं ना, कई लोगों को पता ही नहीं, पर एक गल आ ये हो सकता है पहला हिंदुस्तान दे विच होया वा। अकाली दल तो होर भी लोग होर भी लीडर बड़े नाराज ने, बीबी किरणजोत कौर भी अक्सर नाराजगी प्रगट करते जी अकाली दल बारे, योजे लीडर ने थोड़े नाल संपर्क किया जां तुहाडी पार्टी ने उन्हां नाल किया कोई संपर्क जी? वेखो जी संपर्क नूं पहलां तां सारे इकट्ठे रहे, हुण भी जदों मिलदे हां बहुत प्रेम नाल असीं मिलदे हां, बड़े सत्कारयोग ने बीबी जी साडे, मास्टर तारा सिंह जी दोती आ, बड़ा उन्हां दा परिवार दा लम्मा इतिहास आ, ते उन्हां नूं असीं मिले हां, गांह भी मिलदे रहांगे। ਅਕਾਲ ਤਖ਼ਤ ਸਾਹਿਬ ਨੇ ਦਿੱਤਾ, ਅਕਾਲ ਤਖ਼ਤ ਸਾਹਿਬ ਨੇ ਵਾਪਸ ਲੈਣਾ, ਇਹਦੇ ਵਿੱਚ ਕਿਸੇ ਬੰਦੇ ਦੀ ਗੱਲ ਤਾਂ ਹੈ ਨਹੀਂ। ਇਹਦੇ ਵਿੱਚ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਹਾਂ, ਬਾਦਲ ਸਾਹਿਬ ਜਿਸ ਦਿਨ ਪਰਿਵਾਰ ਸਮੇਤ ਪਾਰਟੀ ਸਮੇਤ ਇੱਥੇ ਸੇਵਾ ਕਰਨ ਆਏ ਆ, ਮੈਂ ਸਮਝਦਾ ਉਹਨਾਂ ਦਾ ਅਖਲਾਕੀ ਫਰਜ਼ ਬਣਦਾ ਸੀ ਕਿ ਉਹ ਆਪ ਹੀ ਇਹ ਕਹਿੰਦੇ ਕਿ ਆਹ ਜਿਹੜੀਆਂ ਗੱਲਾਂ ਸਾਡੇ 'ਤੇ ਲੋਕਾਂ ਨੇ ਕੀਤੀਆਂ ਨੇ, ਜਿਨ੍ਹਾਂ ਦਾ ਜ਼ਿਕਰ ਬ੍ਰਹਮਪੁਰਾ ਸਾਹਿਬ ਨੇ ਪਹਿਲੇ ਮਤੇ 'ਚ ਕੀਤਾ ਆ, ਜਿਹਦੀ ਵਜ੍ਹਾ ਕਰਕੇ ਉਹ ਅਕਾਲ ਤਖ਼ਤ ਸਾਹਿਬ 'ਤੇ ਆਏ ਨੇ, ਸੇਵਾ ਕੀਤੀ ਆ, ਉਹਨਾਂ ਦਾ ਅਖਲਾਕੀ ਫਰਜ਼ ਬਣਦਾ ਸੀ ਵੀ ਇਹ ਇਹ ਦੋਵੇਂ ਹੀ ਪਦਵੀਆਂ ਜਿਹੜੀਆਂ ਅਕਾਲ ਤਖ਼ਤ ਸਾਹਿਬ ਵੱਲੋਂ ਉਹਨਾਂ ਨੂੰ ਦਿੱਤੀਆਂ ਗਈਆਂ ਸੀ, ਫਖਰੇ ਕੌਮ ਅਤੇ ਪੰਥ ਰਤਨ, ਉਹਨਾਂ ਨੂੰ ਵਾਪਸ ਕਰਕੇ ਫਿਰ ਸੇਵਾ ਕਰਨ ਵਾਸਤੇ ਆਉਣਾ ਚਾਹੀਦਾ ਸੀ। ਉਹਨਾਂ ਨੇ ਇੱਕ ਨਵੀਂ ਪੀਰੀਅਡ ਸ਼ੁਰੂ ਕਰ ਲਈ ਹੈ ਜੀ, ਕਿ ਚਲੋ ਪਹਿਲੀਆਂ ਗਲਤੀਆਂ ਦੀ ਮਾਫ਼ੀ ਮੰਗ ਲਈ ਆ, ਨਵੀਆਂ ਸ਼ੁਰੂ ਕਰ ਲਈਏ। ਉੱਥੇ ਕੋਰ ਕਮੇਟੀ 'ਚ ਬੈਠਿਆ ਐਲਾਨ ਕਰਤਾ ਕਿ 26 ਤਰੀਕ ਨੂੰ ਸ਼੍ਰੋਮਣੀ ਕਮੇਟੀ ਅਕਾਲ ਤਖ਼ਤ ਸਾਹਿਬ ਤੋਂ ਜਿਹੜਾ ਹੈਗਾ ਜਿਹੜੇ ਆ ਦਿੱਲੀ ਦੇ ਨਾਲ ਸੰਬੰਧਿਤ ਜਿੰਨੇ ਵੀ ਹੈਗੇ ਨੇ ਇਹਨਾਂ ਨੂੰ ਸਨਮਾਨਿਤ ਕਰੇਗੀ, ਵਿੱਚ ਫੂਲਕਾ ਸਾਹਿਬ ਜਾਂ ਦੂਸਰੇ ਗੁਆਵਾਂ ਨੂੰ। ਉਹ ਵੀ ਲੱਗਦਾ ਨਹੀਂ ਕਿ ਜਿਹੜੇ ਫੈਸਲੇ ਕਰਕੇ ਤਾਂ ਥੋਪੇ ਜਾ ਰਹੇ ਨੇ ਜੀ, ਹਜੇ ਤੱਕ ਵੀ ਕੋਈ ਮਾਫ਼ੀ ਮੰਗ ਲਈ ਤਾਂ ਨਵੇਂ ਫੈਸਲੇ ਥੋਪਣੇ ਸ਼ੁਰੂ ਕਰ ਦਿੱਤੇ ਇੱਥੇ? ਵੇਖੋ ਇਹ ਗੱਲ ਕੋਈ ਮਾੜੀ ਗੱਲ ਨਹੀਂ, ਜਿਨ੍ਹਾਂ ਲੋਕਾਂ ਨੇ ਇਸ ਕੇਸ 'ਚ ਯਤਨ ਕੀਤਾ ਆ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ ਆ, ਲੇਕਿਨ ਇਹ ਐਲਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਕਰਨਾ ਚਾਹੀਦਾ ਸੀਗਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦੇ
ਸਰਪ੍ਰਸਤ ਜਾਂ ਪ੍ਰਧਾਨ ਨੂੰ ਕਰਨਾ ਚਾਹੀਦਾ ਸੀ। ਵੇਖੋ ਜੀ, ਦੋ ਦਿਨ ਪਹਿਲਾਂ ਹਸਪਤਾਲ ਦਾ ਬਿਆਨ ਹੁੰਦਾ ਕਿ ਪੂਰਕੇ ਨੇ ਕੱਖ ਨਹੀਂ ਕੀਤਾ, ਇਹਨੇ ਬੇੜਾ ਗਰ ਕੀਤਾ, ਅਤੇ ਤੀਜੇ ਦਿਨ ਉਹਨੇ ਸਮਾਪਤ ਕਰਾਂਗੇ ਅਸੀਂ, ਉਹ ਕਿਹੜੇ ਮੁੰਡੇ ਸਮਾਪਤ ਕਰਨਗੇ ਉਹ? ਨਹੀਂ, ਪਹਿਲੀ ਗੱਲ ਤਾਂ ਪਹਿਲਾਂ ਹੀ ਝੂਠ ਬੋਲਿਆ, ਕਿਉਂ ਨਹੀਂ ਕੀਤਾ? ਫੁੱਲ ਕੇ ਜਿੱਡੀ ਦੇਣ ਕਿਸੇ ਵੀ ਹੋਰ ਦੀ ਨਹੀਂ, ਸਭ ਤੋਂ ਹੁਣੇ ਹੀ ਉਸ ਬੰਦੇ ਨੇ ਆਪੋਜੀਸ਼ਨ ਦੀ ਲੀਡਰੀ ਛੱਡੀ ਅਤੇ ਕੈਬਨਿਟ ਮਿਨਿਸਟਰ ਦੀ ਸਹੂਲਤ ਸੀ ਉਹਦੇ ਕੋਲੋਂ, ਲੇਕਿਨ ਕੋਈ ਬੰਦਾ ਚੌਂਕੀਦਾਰਾ ਛੱਡਣ ਨੂੰ ਤਿਆਰ ਨਹੀਂ। ਉਸ ਇਨਸਾਨ ਨੇ ਕੈਬਨਿਟ ਮਿਨਿਸਟਰੀ ਛੱਡੀ ਸਿਰਫ ਇਸ ਕਰਕੇ ਕਿ ਮੈਂ 1984 ਦੇ ਜਿਹੜੇ ਕੇਸ ਨੇ ਉਹਨਾਂ ਦੀ ਪੈਰਵਾਈ ਨਹੀਂ ਕਰ ਸਕਦਾ ਬੀਂਗ ਏ ਮਿਨਿਸਟਰ। ਬਿਲਕੁਲ, ਅਸੀਂ ਫੂਲਕਾ ਸਾਹਿਬ ਜਿਹੜੇ ਕਿ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਚੋਂ ਨੇ, ਅਸੀਂ ਕੋਸ਼ਿਸ਼ ਕਰਾਂਗੇ, ਪਰੰਪਰਾ ਸਾਹਿਬ ਨੂੰ ਮੈਂ ਅਪੀਲ ਵੀ ਕਰਦਾ ਕਿ ਇਹੋ ਜਿਹੇ ਇਨਸਾਨ ਟਕਸਾਲੀ ਅਕਾਲੀ ਦਲ ਵਿੱਚ ਲੈਣ ਵਾਸਤੇ ਯਤਨ ਕਰਨੇ ਚਾਹੀਦੇ ਆ। ਬਾਕੀ ਸਾਰੇ ਪੰਜਾਬ ਦੇ ਵਿੱਚ ਜਿਹੜੇ ਟਕਸਾਲੀ ਅਕਾਲੀ ਨੇ ਜਾਂ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਹੋਰ ਰਿਸ਼ਤੇਦਾਰ ਨੇ, ਅਸੀਂ ਬਿਲਕੁਲ ਉਹਨਾਂ ਦੇ ਨਾਲ ਇਨ ਟੱਚ ਹਾਂ। ਅਸੀਂ ਉਹਨਾਂ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਪੰਜਾਬ ਕਿੱਡਾ ਕੁ ਵੱਡਾ ਵਾ। ਅਸੀਂ 60 ਸਾਲ ਹੋ ਗਏ ਇਹਨਾਂ 'ਚ ਰਹੇ ਹਾਂ, ਸਭ ਸਾਨੂੰ ਪਤਾ। ਹੌਲੀ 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 ਬਹੁਤ ਵੱਡਾ ਇਹ ਮੇਲਾ ਜਿਹੜਾ ਭਰ ਜਾਊਗਾ, ਤੁਸੀਂ ਫਿਕਰ ਨਾ ਕਰੋ। ਬਹੁਤ ਤਕੜਾ ਸ਼ਕਤੀਸ਼ਾਲੀ ਅਕਾਲੀ ਦਲ ਬਣੂਗਾ। ਕਈ ਇੱਥੇ ਲੋਕ ਜੀ ਕਹਿੰਦੇ ਨੇ, ਆ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਵੀ ਅਕਾਲੀ ਦਲ ਇੱਕੋ ਹੀ ਆ ਜਿਹਦੇ ਕੋਲ ਤੱਕੜੀ ਆ। ਪਹਿਲੀ ਗੱਲ ਤਾਂ ਨਿਸ਼ਾਨ ਅਕਾਲੀ ਦਲ ਦੇ ਬਦਲਦੇ ਰਹੇ ਆ। ਮਾਸਟਰ 1740 ਸਾਲ ਪ੍ਰਧਾਨ ਰਹੇ ਅਤੇ ਸੰਤ ਫਤਿਹ ਸੋਹਣੀ ਆਏ ਅਤੇ ਮਾਸਟਰ ਤਾਰਾ ਸਿੰਘ ਸਭ ਲੋਕ ਭੁੱਲ ਗਏ ਅਤੇ ਮਾਸਟਰ ਆਪਣੇ ਸੰਤ ਫਤਿਹ ਸੋਹਣਾ ਦਾ ਜਿਹੜਾ ਅਕਾਲੀ ਦਲ ਉਹ ਸ਼ਕਤੀਸ਼ਾਲੀ ਹੋ ਗਿਆ। ਸਿਮਰਜੀਤ ਸਿੰਘ ਮਾਨ ਆਇਆ, ਪ੍ਰਧਾਨ ਬਣ ਗਿਆ। ਬਾਦਲ ਸਾਹਿਬ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੁਰਜੀਤ ਸਿੰਘ ਬਰਨਾਲੇ ਨੇ ਅਕਾਲੀ ਦਲ 'ਤੇ ਕਬਜ਼ਾ ਕਰ ਲਿਆ। ਬਾਦਲ ਸਾਹਿਬ ਨੇ ਇੱਕ ਅਕਾਲੀ ਦਲ ਆਪਣਾ ਬਣਾ ਲਿਆ ਅਤੇ ਫੇਲ ਹੋ ਗਿਆ। ਸੋ ਮੇਰਾ ਮਤਲਬ ਇਹ ਆ ਵੀ ਇਹ ਸਾਰਾ ਜਿਹੜਾ ਗੱਲਾਂ ਕਰਦੇ ਨੇ, ਇਹਨਾਂ ਨੂੰ ਕੋਈ ਇਤਿਹਾਸ ਦਾ ਨਹੀਂ ਪਤਾ, ਅਕਾਲੀ ਦਲ ਦਾ ਨਹੀਂ ਪਤਾ ਇਹਨਾਂ ਨੂੰ। ਇਹ ਐਵੇਂ ਗੱਲਾਂ ਹਵਾ 'ਚ ਕਰਦੇ ਨੇ। ਕੱਲ੍ਹ ਦੇ ਮੁੰਡੇ ਨੇ ਕਿ ਕੱਲ੍ਹ ਜੰਮੇ ਨੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਅਕਾਲੀ ਦਲ ਹੈ ਕੀ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਨਿਸ਼ਾਨ ਤੱਕੜੀ ਨਹੀਂ ਹੈਗਾ? ਨਹੀਂ, ਉਹ ਕਿਸੇ ਕੋਲ ਵੀ ਨਹੀਂ ਗਾ, ਨਹੀਂ ਉਹ ਕਿਸੇ ਕੋਲ ਵੀ ਨਹੀਂ ਤੱਕੜੀ। ਉੱਥੇ ਪੋਲੀਟੀਕਲ ਪਾਰਟੀ ਵਾਲਾ ਨਿਸ਼ਾਨ ਯੂਜ਼ ਨਹੀਂ ਕਰ ਸਕਦਾ। ਉਹ ਵੀ ਆਰਜ਼ੀ ਤੌਰ ਤੇ ਸੀਗਾ, ਉਹ ਵੀ ਆਰਜ਼ੀ ਤੌਰ ਤੇ ਸੀਗਾ। ਉਹਨਾਂ ਕੋਲ ਜਿਹੜੇ ਨਿਸ਼ਾਨ ਹੁੰਦੇ ਆ ਉਸ ਵੇਲੇ ਉਹ ਦੇ ਦਿੰਦੇ ਆ ਉਹ ਗਰੁੱਪਾਂ ਨੂੰ ਮਿਲ ਜਾਂਦੇ। ਜਿਹੜੇ ਮੈਂਬਰ ਰਹੇ ਨੇ ਜਾਂ ਜਿਹੜੇ ਦੂਸਰੇ ਮੈਂਬਰ ਫਰਜ਼ ਕੀਤਾ ਮੌਜੂਦਾ ਨੇ, ਤਕਰੀਬਨ 9-10 ਹੈਗੇ। ਭੌਰ ਸਾਹਿਬ ਵੀ ਆਏ ਸੀ। ਭੌਰ ਸਾਹਿਬ, ਤੁਸੀਂ ਮੇਰਾ ਮਤਲਬ ਵੀ ਕੋਈ ਬੰਦਾ ਜਿੱਦਾਂ ਨਾ ਲਓਗੇ ਉਹ ਇਹ ਨਹੀਂ ਵੀ ਤੁਸੀਂ ਕਹਾਂਗੇ ਵੀ ਨਹੀਂ ਸਾਨੂੰ ਮਿਲਿਆ। ਬ੍ਰਹਮਪੁਰਾ ਸਾਹਿਬ ਇਹ ਨਹੀਂ ਲੱਗਦਾ ਕਿ ਜਿਵੇਂ ਸੁਖਬੀਰ ਜੀ ਕਹਿ ਰਹੇ ਨੇ ਕਿ ਕਾਰ 'ਚ ਚੜ੍ਹਨ ਵਾਲੇ ਜਿਹੜੇ ਬੰਦੇ ਨੇ, ਇਹ ਨਹੀਂ ਲੱਗਦਾ ਕਿ ਉਹਨਾਂ ਦਾ ਜਹਾਜ਼ ਖਾਲੀ ਹੋ ਗਿਆ ਤੁਹਾਡੇ ਵੱਲ ਭਰ? ਤੁਸੀਂ ਮੇਰੀ ਗੱਲ ਸਮਝੋ, ਇਹ ਜਨਤਾ ਦੇ ਹੱਥ 'ਚ ਗੱਲ ਆ। ਇਸ ਵੇਲੇ ਜਿਹੜੇ ਲੋਕ ਨੇ ਉਹ ਪ੍ਰਕਾਸ਼ ਸਿੰਘ ਬਾਦਲ ਦੇ ਟੱਬਰ ਦੇ ਖਿਲਾਫ ਨੇ, ਅਕਾਲੀ ਦਲ ਦੇ ਨਹੀਂ ਖਿਲਾਫ। ਉਸ ਟੱਬਰ ਨੂੰ ਵੇਖਣਾ ਨਹੀਂ ਚਾਹੁੰਦੇ, ਉਹਨੂੰ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਘਰ ਬਿਠਾਉਣਾ ਚਾਹੁੰਦੇ ਆ। ਲੋਕ ਸਾਡੇ ਨਾਲ ਨੇ, ਹੁਣ ਕਾਰ 'ਚ ਬੈਠੇ, ਟਰੱਕ 'ਚ ਚੜ੍ਹ ਜਾਓ, ਕਾਰ 'ਚ ਚੜ੍ਹ ਜਾਓ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ, ਜਦੋਂ ਬਾਬਾ ਜਗਿੰਦਰ ਸਿੰਘ ਅਕਾਲੀ ਦਲ ਦਾ ਪ੍ਰਧਾਨ ਬਣਿਆ ਵਾ, ਉਸ ਵੇਲੇ ਸੰਤਾਂ ਨੇ, ਲੌਂਗੋਵਾਲ ਨੇ ਅਤੇ ਤਲਵੰਡੀ ਨੇ ਦੋਵਾਂ ਨੇ ਅਸਤੀਫੇ ਦੇ ਦਿੱਤੇ ਅਤੇ ਬਾਦਲ ਸਾਹਿਬ ਦੇ ਬੰਦੇ ਵੀ ਉਹਦੇ ਨਾਲ ਆ ਗਏ, ਸਭ ਕੁਛ ਹੋ ਗਿਆ। ਤਾਂ ਉਸ ਵੇਲੇ ਬਾਬਾ ਜਗਿੰਦਰ ਸਿੰਘ, ਮੈਂ, ਮਨਮੋਹਨ ਸਿੰਘ ਸਿਆਲਾ ਅਤੇ ਅਖਬਾਰਾਂ ਨੂੰ ਕੱਢ ਲਓ, ਉਹ ਕਹਿੰਦੇ ਜਿਹੜਾ ਬਾਬਾ ਅਕਾਲੀ ਦਲ ਆ 2 ਨੰਬਰ ਕਾਰ 'ਚ ਤੁਰਿਆ ਫਿਰਦਾ। ਅਤੇ ਇੱਕ ਵਕਤ ਆਇਆ, ਅਸੀਂ ਆ ਜਿਹੜੀ ਮੇਰੀ ਕੋਠੀ ਇੱਥੇ ਬਹਿ ਕੇ ਅਸੀਂ ਪਾਰਲੀਮੈਂਟ ਦੀਆਂ ਟਿਕਟਾਂ ਦਿੱਤੀਆਂ ਅਤੇ ਜਿਨ੍ਹਾਂ ਨੂੰ ਦਿੱਤੀਆਂ 9 ਕੈਂਡੀਡੇਟ ਜਿੱਤੇ, ਅਤੇ ਕੋਈ 3 ਲੱਖ ਕੇ, ਕੋਈ 2 ਲੱਖ ਕੇ, ਕੋਈ 4 ਲੱਖ ਦੇ। ਇਹ ਜਨਤਾ ਵਾ ਜਿਹੜੀ ਸੰਗਤ ਆ, ਜਿਹੜੇ ਇਹ ਗੁਰੂ, ਇਹ ਲੋਕਾਂ 'ਚ ਰੱਬ ਵੱਸਦਾ, ਉਹਨਾਂ ਨੇ ਕਰਨਾ, ਬੰਦਿਆਂ ਨੇ ਕੀ ਕਰਨਾ। ਪਿਛਲਾ ਇਤਿਹਾਸ ਅਕਾਲੀ ਦਲ ਦਾ ਵੇਖੀਏ ਤਾਂ ਟੋਰਾ ਬਾਦਲ ਸਾਹਿਬ ਇਕੱਠੇ ਚੱਲਦੇ ਰਹੇ, ਉਸ ਤੋਂ ਬਾਅਦ ਵੱਖ ਹੋਏ, ਫਿਰ ਇਕੱਠੇ ਹੋ ਗਏ। ਬਿਲਕੁਲ ਨਹੀਂ ਆ ਸਕਦਾ, ਜੋ ਪਰਿਵਾਰ ਨੇ ਗੁਨਾਹ ਕੀਤੇ ਕਿਉਂ ਘੜੀ ਬੁੜੀ ਪੁੱਛਦੇ ਹੋ, ਕਦੀ ਨਹੀਂ ਆ ਸਕਦਾ। ਅਸੀਂ ਕਦੀ ਉਹਨਾਂ ਦੇ ਨਾਲ ਮੇਲ ਮਿਲਾਪ ਨਹੀਂ ਕਰ ਸਕਦੇ। ਬਾਦਲ ਪਰਿਵਾਰ ਦੇ ਨਾਲ ਸਾਡਾ ਟਕਸਾਲੀਆਂ ਦਾ ਕੋਈ ਸੰਬੰਧ ਨਹੀਂ। ਜੇ ਉਹਨਾਂ ਨੂੰ ਪਾਰਟੀ 'ਚੋਂ ਵੱਖਰਿਆ ਕਰ ਦਿੱਤਾ ਜਾਂਦਾ, ਫਿਰ ਉਹ ਪਾਰਟੀ 'ਚ ਜਾਣਾ ਚਾਹੁੰਦੇ? ਅਸੀਂ ਸਾਰਾ ਅਕਾਲੀ ਦਲ ਆਪਣੇ 'ਚ ਮਰਜ਼ੀ ਕਰ ਲਾਂਗੇ ਜੀ, ਸਦਕੇ ਸਾਰੇ ਸਾਡੇ ਨੇ। ਅਕਾਲੀ ਦਲ ਨੇ ਗਲਤੀਆਂ ਕੀਤੀਆਂ ਜੀ, ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਬੀਤੇ ਸਮੇਂ 'ਚ ਗਲਤੀਆਂ ਕੀਤੀਆਂ ਜਿਹਦੇ ਕਰਕੇ ਤੁਸੀਂ ਵੀ ਨਾਰਾਜ਼ ਹੋ ਕੇ ਵੱਖ ਹੋਏ,
ਉਹਨਾਂ ਸਾਰੀਆਂ ਗਲਤੀਆਂ ਲਈ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਨੇ ਕਿ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਵਾਰ? ਵੇਖੋ, ਪਹਿਲਾਂ ਤਾਂ ਆਪਾਂ ਇਹੀ ਸਮਝਦੇ ਸਾਂ ਵੀ ਸੁਖਬੀਰ ਜਿਹੜਾ ਵਾ ਇਹ ਇਕੱਲਾ ਜੰਮ ਜੀਠੀਆ ਹੀ ਆ, ਲੇਕਿਨ ਮੈਂ ਸਮਝਦਾ ਵੀ ਅੱਜ ਤੁਸੀਂ ਜਦੋਂ ਵੇਖ ਲਿਆ ਬਾਦਲ ਸਾਹਿਬ ਘਰ ਬਹਿ ਗਿਆ ਅਤੇ ਇੰਨਾ ਪੁੱਤਰ ਮੋਹ ਜਾਗਿਆ ਵਾ ਕਿ ਉਹ 93 ਸਾਲ ਦੀ ਉਮਰ ਦੇ ਵਿੱਚ ਵੀ ਘਰ ਨਹੀਂ ਬੈਠਾ, ਦਿਨੇ ਰਾਤ ਤੁਰਿਆ ਹੀ ਫਿਰਦਾ ਉਹਨਾਂ ਦੇ ਮਗਰ। ਉਹਨਾਂ ਟਕਸਾਲੀ ਅਕਾਲੀ ਜਿਹੜੇ ਆ ਟਕਸਾਲੀ ਅਕਾਲੀਆਂ ਨੂੰ ਕੱਢਿਆ, ਪ੍ਰਧਾਨ ਆ ਸੁਖਬੀਰ ਬਾਦਲ ਕੱਢਿਆ, ਉਹਨੇ ਇੱਕ ਵਾਰ ਨਹੀਂ ਕਿਹਾ ਕਿ ਮਾੜਾ ਹੋਇਆ ਵਾ ਮੇਰਾ, 60 ਸਾਲ ਦੁੱਖ ਸੁੱਖ ਦੇ ਵਿੱਚ ਨਿਭੇ ਆ, ਜੇਲ੍ਹਾਂ ਕੱਟੀਆਂ ਇਕੱਠੇ ਰਹੇ ਹਾਂ, ਪਰਿਵਾਰ ਵਰਗੋਂ ਰਹੇ ਹਾਂ। ਮੈਂ ਤਾਂ ਸਮਝਦਾ ਵੀ ਜੇ ਅਸਲੀ ਗੱਲ ਪੁੱਛ ਰਹੇ ਹੋ, ਜੇ ਤਾਂ ਸਭ ਕੁਛ ਹੁਣ ਉਹਦੀ ਮਰਜ਼ੀ ਨਹੀਂ ਹੋ ਰਿਹਾ, ਉਹਦੀ ਮਰਜ਼ੀ ਨਹੀਂ ਹੁੰਦਾ ਰਿਹਾ। ਇਹਦੇ 'ਚ ਮੈਂ ਥੋੜ੍ਹਾ ਜਿਹਾ ਵਾਅਦਾ ਕਰਦੇ ਹਾਂ, ਜਿਉਂ ਜਿਉਂ ਬਾਦਲ ਸਾਹਿਬ ਦੀ ਉਮਰ ਵਧੇਰੀ ਹੁੰਦੀ ਜਾਂਦੀ ਹੈ ਤਿਉਂ ਤਿਉਂ ਪੁੱਤਰ ਮੋਹ ਵੱਧਦਾ ਜਾਂਦਾ। ਉਹ ਤਾਂ ਨੈਚੁਰਲ ਹੁੰਦਾ ਹੀ ਹੈ ਜੀ। ਜਿਹੜੇ ਸੰਗਰੂਰ ਦੇ ਸੁਖਬੀਰ ਗਿਆ ਜੀ, ਉਹਨਾਂ ਨੇ 7 ਹਲਕਿਆਂ ਦੇ ਜਿਹੜੇ ਅਸੀਂ ਲੀਡਰ ਇਕੱਠੇ ਕੀਤੇ, ਉਸ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਮੀਟਿੰਗ ਤੋਂ ਬਾਅਦ ਸਿੱਧੇ ਆਪਣੇ ਸੁਨਾਮ ਹਲਕੇ 'ਚ ਗਏ ਨੇ। ਉੱਥੇ ਪੱਤਰਕਾਰ ਨੇ ਸਵਾਲ ਪੁੱਛਿਆ ਤੁਹਾਡੇ ਬਾਰੇ ਉਹਨਾਂ ਨੂੰ ਵੀ ਜਿਹੜਾ ਟਕਸਾਲੀ ਨੇ ਅਕਾਲੀ ਉਹਨਾਂ ਦੀ ਬਣੀ, ਕਹਿੰਦੇ ਜੀ ਸਾਨੂੰ ਉਹਨਾਂ ਜਾਣ ਦਾ ਬਹੁਤ ਵੱਡਾ ਘਾਟਾ ਪਿਆ, ਅਸੀਂ ਕੋਸ਼ਿਸ਼ ਕੀਤੀ ਮਨਾਉਣ ਦੀ, ਅਸੀਂ ਫਿਰ ਵੀ ਕਰਾਂਗੇ। ਕੀ ਤੁਹਾਡੇ ਕੰਟੈਕਟ 'ਚ ਹੈਗੇ ਨੇ ਜੀ? ਵੇਖੋ ਜੀ, ਜਿਹੜਾ ਢੀਂਡਸਾ ਸਾਹਿਬ ਸਾਡੇ ਕੰਟੈਕਟ ਛੱਡ ਕੇ ਅਤੇ ਉਹ ਸਾਡੇ ਵਿੱਚ ਹੀ ਸੀਗਾ ਲੰਮੇ ਚੌੜੇ ਸਮੇਂ ਤੋਂ, ਜਦੋਂ ਅਸੀਂ ਪਾਰਟੀ 'ਚ ਵੀ ਗੱਲ ਕਰਦੇ ਰਹੇ, ਢੀਂਡਸਾ ਸਾਹਿਬ ਸਾਡੇ ਨਾਲ ਉੱਠ ਕੇ ਕਹਿੰਦਾ ਰਿਹਾ ਵਾ ਕਿ ਤੁਸੀਂ ਬੇੜਾ ਗਰ ਕਰੀ ਜਾਂਦੇ, ਬੇਵਕੂਫੀਆਂ ਕਰਦੇ ਆ, ਅਕਾਲੀ ਦਲ ਦਾ ਗ੍ਰਾਫ ਡਿੱਗ ਪਿਆ ਡਿੱਗ ਪਿਆ ਡਿੱਗ ਪਿਆ। ਉਹ ਸਾਡੇ ਨਾਲ ਹੀ ਰਿਹਾ, ਉਹਨੇ ਅਸਤੀਫਾ ਵੀ ਸਾਰਿਆਂ ਤੋਂ ਪਹਿਲਾਂ ਦਿੱਤਾ ਵਾ, ਪਰ ਹੁਣ ਉਹ ਚੁੱਪ ਆ, ਹੁਣ ਇਹ ਚੁੱਪ 'ਤੇ ਜੇ ਰਹੀ ਆ, ਤੁਸੀਂ ਪੁੱਛ ਲਓ ਸ਼ਾਇਦ ਤੋੜ ਦੇਵੇ, ਉਹ ਚੁੱਪ ਨਹੀਂ ਤੋੜਦਾ। ਨਹੀਂ ਇਹ ਕੀ ਗੱਲ, ਉਹ ਪਿਓ ਪੁੱਤ ਇਕੱਠੇ ਹੀ ਨੇ ਜੀ, ਵੇਖੋ ਪਿਓ ਪੁੱਤ ਅੱਡ ਥੋੜੇ ਹੁੰਦੇ ਆ, ਇਕੱਠੇ ਹੀ ਨੇ, ਉਹ ਇਕੱਠੇ ਹੀ ਨੇ। ਮੈਂ ਗੱਲ ਕਲੀਅਰ ਕਰਦੇ ਆ, ਮੈਂ ਉਹਨਾਂ ਨਾਲ ਮੀਟਿੰਗ ਕਰਕੇ ਆਇਆ, ਸਾਡਾ ਉਹਨਾਂ ਨਾਲ ਪੂਰਾ ਸੰਪਰਕ ਆ, ਪਰਮਾਤਮਾ ਕਰੇ ਇੱਕ ਦਿਨ ਉਹ ਸਾਰੇ ਸਾਡੇ ਨਾਲ ਹੋਣ। ਮੈਂ ਪਰਸੋਂ ਪਾਰਲੀਮੈਂਟ 'ਚ ਗਿਆ ਹਾਂ ਘਰ, ਉੱਥੇ ਬਈ ਕਿਸੇ ਚਾਹ ਚੂਹ ਪੀਤੀ, ਮੈਂ ਮਿਲ ਕੇ ਆਇਆ, ਕੋਈ ਇਹ ਤਾਂ ਨਹੀਂ ਗੱਲ ਬਈ ਕੋਈ ਨਾਂਹ ਨੁੱਕਰ ਵਾਲੀ ਗੱਲ ਨਹੀਂ, ਪਰ ਵੇਖੋ ਕਰਦੇ ਹਾਂ ਸਵੇਰੇ ਕਰਦੇ ਹਾਂ, ਅੱਜ ਕਰਦੇ ਹਾਂ, ਇੱਥੋਂ ਦੀਆਂ ਗੱਲਾਂ ਗੁਰਾਂ ਕਰੀ ਜਾਂਦੇ ਜਿਵੇਂ ਬਿਆਨ ਵੀ ਆਇਆ ਜੀ ਟਕਸਾਲੀ ਕਾਹਲੀ ਕਰ ਗਏ, ਕਾਹਲੀ ਨਹੀਂ ਸੀ ਕਰਨੀ ਚਾਹੀਦੀ, ਉਹ ਬਿਆਨ ਵੀ ਤਾਂ ਆਇਆ ਸੀ। ਬਿਲਕੁਲ, ਸਾਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਅਸੀਂ ਕਹਿੰਦੇ ਹਾਂ ਕਿ ਇਹ ਜਿਸ ਤਰ੍ਹਾਂ ਦੇ ਪਾਪ ਵੱਧਦੇ ਜਾਂਦੇ ਕਰਦੇ ਜਾਂਦੇ ਆ, ਫਲਦੇ ਫੁੱਲਦੇ ਜਾਂਦੇ ਆ, ਸਾਨੂੰ ਤਾਂ 4 ਸਾਲ ਹੋਏ ਟੱਕਰਿਆਂ ਨੂੰ, ਅਸੀਂ ਕਿਸ ਤਰ੍ਹਾਂ ਤੁਹਾਨੂੰ ਦੱਸੀਏ ਵੀ ਅਸੀਂ ਬੜਾ ਰੌਲਾ ਪਾਉਂਦੇ ਰਹੇ ਹਾਂ। ਉਹ ਤਾਂ ਸਾਡਾ ਸਾਨੂੰ ਇਸ ਤਰ੍ਹਾਂ ਸਮਝਦੇ ਸੀ ਵੀ ਜਿਸ ਤਰ੍ਹਾਂ ਇਹ ਪਤਾ ਨਹੀਂ ਬਾਗੀ ਹੋ ਗਏ ਆ ਕਿ ਕੀ ਹੋ ਗਈ, 4 ਸਾਲ ਤੋਂ ਅਸੀਂ ਰੌਲਾ ਪਾਇਆ, ਅਸੀਂ ਕੋਈ ਆਹ ਤਾਂ ਹੁਣ ਅਸੀਂ ਅੱਖ ਕੇ ਜਿਹੜਾ ਖੀਰ ਅਸੀਂ ਕਿਹਾ ਹੁਣ ਮੀਡੀਆ ਕੋਲ ਜਾਵਾਂਗੇ, ਹੁਣ ਨਹੀਂ ਕੋਈ ਭਾਈ ਰਣਜੀਤ ਸਿੰਘ ਨਾਲ ਤੁਹਾਡੀ ਗੱਲ ਹੋਈ ਲੈ ਤੁਹਾਨੂੰ ਮੈਂ ਕਿਹਾ ਪੰਜਾਬ 'ਚ ਜਿੰਨੇ ਲੋਕ ਸਾਰਿਆਂ ਨਾਲ ਸਾਡੀ ਗੱਲ ਹੋਈ ਹੈ, ਭਾਈ ਰਣਜੀਤ ਸਿੰਘ ਹੋਈ ਆ, ਹੋਈ ਆ, ਚਲੋ ਹੋਈ ਉਹਨਾਂ ਨਾਲ ਵੀ ਮੀਟਿੰਗ ਹੋ ਜਾਂਦੇ।